गुरद्वारा ज्योति सरूप जोगेवाला तो संत महात्मा सिख जथेबंदियां ते सिख सियासी आगुआं दियां गड्डियां दा वड्डा काफला पिंड बुरज जवाहर सिंह वाला लई रवाना होया, जिन्हां वल्लों पिंड बुरज जवाहर सिंह वाला दे गुरद्वारा साहिब विखे एकत्र हो के गुरु चरणा विच अरदास बेनती करन उपरंत पंजाब दियां वख वख थावां ते श्री गुरु ग्रंथ साहिब जी दियां होईयां बेअदबियां, बैबल कलां अते कोटकपूरा गोलीकांड दा इंसाफ लैण अते बंदी सिंघां दी रिहाई नूं लै के इंसाफ मार्च आरंभ किया गया, जो पिंड साहो के मल के पंज ग्राई हुंदा होया कोटकपूरा दे मुख चौंक विच पुज्जा, जिथे संगतां अते वख वख सिख जथेबंदियां दे आगुआं वल्लों धरना दे के इंसाफ दी मंग करदिआं पंजाब अते केंद्र सरकार खिलाफ रोह भरपूर नारेबाजी की गई। इस धरने नूं संबोधन करदिआं फैडरेशन आगू बलविंदर सिंह बावा रोडे, बाबा रेशम सिंह खोखराणा, बाबा अमरजीत सिंह मर्यादा, किसान आगू सुखजिंदर सिंह खोसा, फैडरेशन आगू दलेर सिंह डोड, जथेदार बूटा सिंह रणसिंह, भाई जसकरन सिंह काहन सिंह वाला, भाई तजिंदर सिंह टिम्मा गंगानगर, भाई परमजीत सिंह सोहौली, भाई रणजीत सिंह वांदर, भाई सतनाम सिंह मनावा, लोक अधिकार लहर आगू बलविंदर सिंह, भाई गुरदीप सिंह बठिंडा, ज्ञानी हरप्रीत सिंह जोगेवाला अते जथेदार अमरीक सिंह अजनाला ने संबोधन करदिआं पंजाब दी आम आदमी पार्टी सरकार अते केंद्र दी भाजपा सरकार नूं चेतावनी दित्ती कि जेकर सिख कौम दियां हक्की मंगां वल जल्द ध्यान ना दिता गया तां आउण वाले दिनां विच सिख कौम वल्लों अपनियां हक्की मंगां दी प्राप्ति लई तिखा संघर्ष विढ़िया जावेगा। नाम करता फरख निरभउ निरवैर अकाल मूरत अजूनी सैभं गुर प्रसाद जप आद सच जुगाद सच है भी सच नानक उसी की सच। गुरु खालसा सिंह साहब जी को सत श्री अकाल। गुरु ग्रंथ साहिब जी बराबरी अते नरात्री करन वाले खौती सालां दे डेरे पंजाब विचों बंद करो। ਮਿਹਨਤ ਵੀ ਕਰੀ ਹੈ ਉਹ ਪਹੁੰਚੇ ਵੀ ਨੇ ਨਾਲ ਲੈ ਕੇ
पूरा फिरोजपुर इलाके चो जिन्ने महापुरश संत संत बाबा बलदेव सिंह जी जोगेवाल वाले उन्हों की प्रेरणा सदका बाबा रेशम सिंह जी खखराने वाले उन्होंने मैं बेनती करता हाँ कि पांच मिनट लई आप जी के नाल आके इस जिहड़े मुद्दों के उत्ते विचार सांझी करनगे। उस तों बाद चन्नी साहब छे महीने आए हो कहिंदा मैं छेती इंसाफ देऊंगा पर यह मसला उहदे कोलों भी हल नहीं होया। पर लोगों ने जदों निराशा हुई इन्हां दो तरां तों ते जिहड़े भगवंत सिंह मान सीगे मौजूदा मुख्यमंत्री वह साडे विच साडे धरनिआं ते आके बैठते रहे आ। बरगाड़ी दे विच उन्होंने धरने के उत्ते हाजरी भरी। सुखपाल सिंह खहरा भी उस उदों आम आदमी पार्टी सी इन्होंने हाजरियां भरिया ते सानू ये वड्डियां वड्डियां गल्लां कीतियां कि छेती इंसाफ देवांगे। संगत किसी भी थां ते मुकर नहीं, संगत हरेक थावां ते साथ देंदी है, तान करके भी मन करके भी ते धन करके भी देंदी है साथ। पर जिहड़े साडे मोढ़ी ने वह कौम दे नाल गदारी करदे ने, लीडरां नाल मिल पैंदे ने। रही गल भगवंत मान दी, 500 दे करीब सिंह इकट्ठे हो करके एक याद पत्र देने वास्ते गए सी मुख्यमंत्री कोल, असी सारे ही इत्थे सिंह साहब भाई अमरीक सिंह जी अगवाई दे विच। उस मुख्यमंत्री कोल गुरु ग्रंथ साहिब जी का सद्दा पत्र लेने वास्ते 5 मिनट का समा नहीं सी, केवल तो केवल 5 मिनट मंगी असी, पर 5 मिनट भी उन्हें नहीं दिती सानू। जिहड़ा मुख्यमंत्री गुरु ग्रंथ साहिब दे वास्ते संगत एक सद्दा पत्र देने वास्ते आवे, 5 मिनट नहीं है कि वह सानू इंसाफ दे देगा? कदी वास्ते भी नहीं। ये तो इंसाफ पिछे जिवें लिया सिंह ने या अगे लेंगे जेडे गुरु के लाल ने, जेडे गुरु की मर्यादा जेडे गुरु के सिद्धांत ने सूल ने उन्होंने मुताबिक ही इंसाफ मिलेगा। जे सरकार को इंसाफ चाहते हो, धरने चाहते हो या सरकार के हाड़े तरले कढ़े जाइए, ये कभी भी इंसाफ नहीं देंगे। आडे सामने ही है बलात्कारी आज फिर छुट्टी दे दी। कपूरे के जिहड़े चौक में पहुंचे हैं जिथे उस मौके दियां जालम सरकारां ने वह जिहड़े साडे वीरां नूं शहीद किया गया ते उन्हां दा जिहड़ा सानू हले ताई परिवारां नूं इंसाफ ही नहीं मिलिया, यह तो साडी बदकिस्मती की हो सकती है। जे मैं गल करां अज दी डेमोक्रेसी दे अनुसार लोकराज दे अनुसार सानू यूनाइट होण दी लोड़ आ, सानू एकता दी लोड़ आ। जिन्नी देर तक साडी एकता नहीं ਵੀਰੋ ਸਾਨੂੰ ਹੱਕ ਨਹੀਂ ਮਿਲਣੇ। ਕੇਵਲ ਤੇ ਕੇਵਲ ਲੜਾਈ ਹਰੇਕ ਅੱਜ ਆਪਾਂ ਨੂੰ ਮੋਢਿਆਂ ਤੇ ਰੱਖ ਕੇ ਲੜਨੀ ਪੈਣੀ ਆ, ਕਿਉਂਕਿ ਸਰਕਾਰਾਂ ਕੁੰਭ ਕਰਨੇ ਨਹੀਂ ਨੀਂਦ ਸੁੱਤੀਆਂ ਪਈਆਂ। ਜੇ ਮੈਂ ਗੱਲ ਕਰਾਂ ਜੇਕਰ ਆਪਾਂ ਜਿਹੜਾ ਅੱਜ ਦਾ ਸੁਨੇਹਾ ਸਾਡੇ ਵੀਰ ਜਿੰਨੇ ਪ੍ਰੈਸ ਵਾਲੇ ਆਏ ਆ ਤੜਕੇ ਤੋਂ ਲੈ ਕੇ ਸਾਡੇ ਨਾਲ ਚੱਲੇ ਆ ਰਹੇ ਆ, ਮੈਂ ਸਮਝਾਂ ਸਾਨੂੰ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਆ। ਜਿੱਥੇ ਅੱਜ ਸਾਡੇ ਸੰਤ ਸਮਾਜ ਦੇ ਮੋਢੀ ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇ ਵਾਲੇ, ਭਾਈ ਅਮਰੀਕ ਸਿੰਘ ਜੀ ਅਜਨਾਲਾ, ਬਾਬਾ ਰੇਸ਼ਮ ਸਿੰਘ ਜੀ ਖਖਰਾਣਾ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਦਾਸ ਜ਼ਿਆਦਾ ਨਾ ਟਾਈਮ ਲੈਂਦਾ ਹੋਇਆ ਅੱਜ ਆਪਾਂ ਨੂੰ ਲੋੜ ਆ ਸਿੱਖੀ ਸਿਧਾਂਤਾਂ ਦੇ ਪਹਿਰਾ ਦੇਣ ਦੀ। ਅਸੀਂ ਲੜਾਈ ਲੜੀ ਸੀ ਮੋਹਾਲੀ ਸਿੱਖਿਆ ਵਿਭਾਗ ਦੇ ਦਫ਼ਤਰ ਅੱਗੇ ਭਾਈ ਬਲਦੇਵ ਸਿੰਘ ਜੀ ਸਿਰਦਾ ਅਤੇ ਸੁਖਜਿੰਦਰ ਸਿੰਘ ਖੋਸਾ ਦੋ ਜਾਣਿਆਂ ਨੇ, ਜਿੱਥੇ ਗਲਤ ਲਿਟਰੇਚਰ ਲੈ ਕੇ ਗਲਤ ਕਿਤਾਬਾਂ ਲੈ ਕੇ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ ਸੀ ਕਿ ਆਉਣ ਵਾਲੀਆਂ ਨਸਲਾਂ ਸਾਡੀਆਂ ਜਿਹੜਾ ਨੂੰ ਪਤਾ ਨਾ ਲੱਗੇ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਕੌਣ ਸੀ। ਉਹ ਕਿਤਾਬਾਂ ਬੰਦ ਕਰਾ ਕੇ ਉਹਨਾਂ ਤੇ ਪਰਚੇ ਕਰਾ ਕੇ 3 ਮਹੀਨੇ ਅਸੀਂ ਜਦੋਂ ਜਦ ਉੱਥੇ ਜਿਹੜਾ ਮਤਲਬ ਧਰਨਾ ਲਾਇਆ ਸੀ। ਸੋ ਸਾਰਿਆਂ ਨੂੰ ਬੇਨਤੀ ਕਰਦਾ ਅੱਜ ਆਪਾਂ ਨੂੰ ਜਾਗਣ ਦੀ ਲੋੜ ਆ, ਪਹਿਰਾ ਦੇਣ ਦੀ ਲੋੜ ਆ, ਉੱਠਣ ਦੀ ਲੋੜ ਆ। 2015 'ਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਹੋਈ, ਅਸੀਂ ਉਹਨੂੰ ਭੁੱਲ ਨਹੀਂ ਸਕਦੇ। ਜੇ ਤੋਂ ਅਸੀਂ ਇਹ ਮਾਰਚ ਕੱਢਦੇ ਹਾਂ ਸਾਡੇ ਜਿਹੜੇ ਛੋਟੇ ਬੱਚੇ ਆ, ਆਉਣ ਵਾਲੀਆਂ ਨਸਲਾਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਅਸੀਂ ਇਹ ਦਰਦ ਯਾਦ ਕਰਵਾ ਰਹੇ ਹਾਂ, ਉਹਦੇ ਲਈ ਮਾਰਚ ਕਰ ਰਹੇ ਹਾਂ। ਸਾਨੂੰ ਸਰਕਾਰਾਂ ਤੋਂ ਆਸ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਦੋਸ਼ੀ ਬੇਅਦਬੀ ਦਾ ਦੋਸ਼ੀ ਜਿਹੜਾ ਮਾਸਟਰ ਮਾਈਂਡ ਆ ਉਹਦੇ ਤੱਕ ਸਰਕਾਰ ਨੇ ਪਹੁੰਚ ਨਹੀਂ ਕੀਤੀ ਅੱਜ ਤੱਕ। ਤੁਹਾਨੂੰ ਪਤਾ ਮਾਸਟਰ ਮਾਈਂਡ ਕੌਣ ਆ, ਉਹਦਾ ਨਾਂ ਵੀ ਆ ਗਿਆ ਸੌਦਾ ਸਾਧ। ਇਸੇ ਤਰ੍ਹਾਂ ਗੋਲੀਕਾਂਡ ਦਾ ਜਿਹੜਾ ਮਾਸਟਰ ਮਾਈਂਡ ਆ ਸਰਕਾਰ ਨੇ ਉਹਦੇ ਤੱਕ ਵੀ ਅੱਜ ਤੱਕ ਪਹੁੰਚ ਨਹੀਂ ਕੀਤੀ ਗੀ। ਇਸ ਕਰਕੇ ਜਿੰਨੀਆਂ ਵੀ ਸੰਗਤਾਂ, ਸਿੰਘ ਸਾਹਿਬ ਜੀ, ਬਾਬਾ ਬਲਦੇਵ ਸਿੰਘ ਜੀ ਜੋਗੇਵਾਲਾ, ਬਾਬਾ ਰੇਸ਼ਮ ਸਿੰਘ ਜੀ ਖਰਾਣਾ, ਜਿੰਨੀਆਂ ਵੀ ਪੰਥਕ ਰਾਜਨੀਤਿਕ ਸ਼ਖਸੀਅਤਾਂ ਪਹੁੰਚੀਆਂ ਸਾਰਿਆਂ ਦਾ ਧੰਨਵਾਦ। ਤੁਸੀਂ ਸਾਰਿਆਂ ਨੂੰ ਇਕੱਠੇ ਕਰਕੇ ਹਉਮੈ ਤੇ ਹੰਕਾਰ ਆ ਜਿਹੜਾ ਮੇਰੇ ਵਰਗਿਆਂ 'ਚ, ਇਹਨਾਂ ਦਾ ਸਾਰਿਆਂ ਦਾ ਪਾਸੇ ਕਰਕੇ ਇੱਕ ਲੜੀ 'ਚ ਜਿਹਨਾਂ 'ਚ ਪਰੋਏ ਨਹੀਂ ਜਾਂਦੇ ਇਹ ਧਰਨੇ ਵੀ ਲੱਗਣਗੇ ਆ। ਮੈਨੂੰ ਕਹਿੰਦਾ ਸੀ ਹੁਣੇ ਗੁਰਦੀਪ ਸਿੰਘ ਬਠਿੰਡਾ ਤੇ ਮਣਾਵਾ ਸਾਹਿਬ,
ਕਹਿੰਦੇ ਹਜੇ ਆਪਣੇ ਕਰਮਾਂ 'ਚ ਰਹਿੰਦਾ ਧੁੱਪੇ ਬੈਠਣਾ, ਹਜੇ ਬੈਠੋ ਤੱਤੀਆਂ ਸੜਕਾਂ 'ਤੇ। ਇਹ ਜਿਹੜੀ ਕੌਮ ਆ ਇਹ ਤੱਤੀਆਂ ਸੜਕਾਂ 'ਤੇ ਬੈਠਣ ਨੂੰ ਨਹੀਂ ਬਣੀ, ਇਹ ਰਾਜ ਕਰਨ ਨੂੰ ਬਣੀ ਆ। ਇਸ ਕਰਕੇ ਆ ਸਿੰਘ ਆ ਰਾਜ ਕਰਨ ਵਾਲੇ ਆ, ਇਹਨਾਂ ਨੂੰ ਰਾਜ ਕਰਾਓ। ਅਤੇ ਰਾਜ ਕਰਾਉਂਦੇ ਹੁੰਦੇ ਆ ਕੁਛ ਯੋਧੇ, ਅਤੇ ਜਿਹੜੇ ਬੰਦੇ ਆਪ ਕੁਝ ਨਾ ਚਾਹੁਣ ਉਹ ਬੰਦੇ ਫਿਰ ਅੱਗੇ ਲੱਗ ਕੇ ਸਾਰੇ ਲੋਕਾਂ ਨੂੰ ਪਿੱਛੇ ਲਾਉਂਦੇ ਹੁੰਦੇ ਆ। ਇਸ ਕਰਕੇ ਮੇਰੀ ਅੱਜ ਦੀ ਬੇਨਤੀ ਆ, ਉਹਦੇ ਵਿੱਚ ਸਕਰਨ ਸਿੰਘ ਆਈ ਬੈਠਾ ਸੀ ਸਾਡੇ ਨਾਲ, ਜਿਹਦੇ ਕੁੱਟ ਪਈ ਆ, ਉਹ ਸਾਰੇ ਸਿੰਘ ਹੀ ਬੈਠੇ ਆ। ਮੈਂ ਤੁਹਾਨੂੰ ਖਾਸ ਕਰਕੇ ਕਿਉਂ ਬੇਨਤੀ ਕੀਤੀ ਆ ਕਿ ਲੱਖਾਂ ਦੇ ਇਕੱਠ ਦੇ ਵਿੱਚ ਸਰਬੱਤ ਖਾਲਸਾ ਹੋਇਆ, ਘੱਟੋ ਘੱਟ 5 ਲੱਖ ਉੱਥੇ 2-4 ਬੰਦਿਆਂ ਸਿੰਘਾਂ ਦੇ ਤੁਹਾਡੇ ਨਾਂ ਆਏ, ਤੁਹਾਡੇ ਚੰਗੇ ਭਾਗ ਅਤੇ ਕਰਮ ਸਨ ਕਿ ਤੁਹਾਡਾ ਉੱਥੇ ਨਾਂ ਬੋਲਿਆ। ਉਸ ਨਾਂ ਨੂੰ ਆਪਾਂ ਨੂੰ ਅੱਗੇ ਤੋੜਨ ਦੀ ਲੋੜ ਆ। ਇੰਡੀਅਨ ਸਟੇਟ ਨੂੰ ਕਹਿਣਾ ਚਾਹਣਾ, ਹੋਸ਼ ਉਚਾਓ ਇੰਡੀਅਨ ਸਰ, ਓ ਮੋਦੀ ਤੁਸੀਂ ਹੋਸ਼ ਉਚਾਓ, ਜਿਹੜੇ ਸਾਡੇ ਗੁਰੂ ਦੇ ਭਾਜੀ ਸਾਡੇ ਗੁਰੂ ਦੇ ਦੁਸ਼ਮਣਾਂ ਨੂੰ ਛੱਡ ਕੇ ਸਾਨੂੰ ਚੜਾਉਣੇ ਹੋ, ਤੇ ਰਾਜ ਨਾ ਔਰੰਗਜ਼ੇਬ ਦਾ ਰਿਹਾ, ਨਾ ਇੰਦਰਾ ਦਾ ਰਿਹਾ, ਨਾ ਭਗਵੰਤ ਮਾਨ ਦਾ ਰਹਿਣਾ, ਨਾ ਕੇਜਰੀਵਾਲ ਦਾ ਰਹਿਣਾ। ਦੱਸੋ ਇਨਸਾਫ ਤੁਹਾਨੂੰ ਸਵਾਹ ਦੇਣਾ, ਤੇ ਉਹਨਾਂ ਨੇ ਤਾਂ ਘਈ ਲਾਤਾ ਐਡਵੋਕੇਟ ਜਨਰਲ ਜਿਹਨੇ ਸਰਸੇ ਵਾਲੇ ਸਾਥ ਦਾ, ਅਸੀਂ ਬੜੇ ਕਹਿੰਦੇ ਬਚ ਹੋਏ ਇਹਨਾਂ ਤੋਂ ਦਿੱਲੀ ਵਾਲਿਆਂ ਤੋਂ, ਪਰ ਸਿੱਖ ਨਹੀਂ ਬਚੇ। ਹੁਣ ਆਪਦੇ ਸਿਰ 'ਚ ਸਵਾਹ ਪਾ ਕੇ ਸੜਕਾਂ 'ਤੇ ਬੈਠੇ ਆ। ਜੇ ਕਿਤੇ ਰਾਜ ਤੁਹਾਡੀ ਕੌਮ ਗਲਿਆ ਹੁੰਦਾ ਇਹ ਜੇਲ੍ਹਾਂ 'ਚ ਹੋਣੇ ਸੀ, ਅਤੇ ਤੁਸੀਂ ਇਹ ਜੇਲ੍ਹਾਂ 'ਤੇ ਸੜਕਾਂ 'ਤੇ ਹੋਣੇ ਸੀ, ਤੁਸੀਂ ਰਾਜ ਕਰਨਾ ਸੀ, ਤੁੰਨ ਕੇ ਅੰਦਰ ਕਰ ਦੇਣੇ ਸੀ। ਉਹਨਾਂ ਚਿਰ ਨਹੀਂ ਹੋਣੇ, ਇਹ ਮੋਰਚਾ ਲਗਾਤਾਰ 5 ਸਾਲ ਚੱਲੂਗਾ। 2027 ਤੱਕ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਣਾ, ਨਾ ਅੱਜ ਮਿਲੇ ਨਾ ਕੱਲ੍ਹ ਮਿਲੇ। ਜਿੰਨਾ ਕੁ ਤੁਸੀਂ ਮਾੜਾ ਮੋਟਾ ਖਿਲ ਜੁਲ ਕਰ ਲਏ, ਇੱਕ ਤਾਂ ਫੜ ਲੈਂਦੇ ਨੇ ਉਹ ਫਿਰ ਛੱਡ ਦਿੰਦੇ। ਆਪਾਂ ਬੰਦੇ ਫੜਾਉਣ ਲੱਗੇ ਹਾਂ, ਧਰਨੇ ਲਾ ਕੇ ਬੰਦੇ ਫੜਾਉਣੇ ਆ, ਧੱਕੇ ਨਾਲ ਫੜਾਉਣੇ, ਆਪਣੇ ਜ਼ੋਰ ਨਾਲ ਫੜਾਉਣੇ ਆ। ਇਸ ਕਰਕੇ ਰਾਜ ਦੀ ਗੱਲ ਕਰੋ, ਆਪਣੀ ਕੌਮ ਦੀ ਗੱਲ ਕਰੋ। ਸੂਬ ਚੱਕ ਲੈਣਾ ਮੜੀ ਤੋਂ 15 ਰਜਿਸਟਰ ਲੱਗੇ, ਧਾਰਾ 144 ਲੱਗੀ, 5 ਬਟਾਲਾਂ ਲੱਗੀਆਂ, ਪੂਰੇ ਜ਼ਿਲ੍ਹੇ ਬੈਰੀਕੇਡਸ ਲਾਤੇ, ਇੰਟਰਨੈਟ ਬੰਦ ਕਰਤਾ ਕਿ ਮੜੀ ਤੋਂ ਗੁਰੂ ਸਾਹਿਬ ਸਰੂਪ ਨੂੰ ਚੱਕਣਾ। ਕਿਹਾ ਸੀ ਨਾਲ ਸਾਹਿਬ ਬੈਠੀ ਵੀ ਸਰੂਪ ਚੱਕ ਕੇ ਲਿਆਉਣਾ, ਤੇ ਬੀਬੀ ਹਰਮੀਤ ਕੌਰ ਬੈਠੀ ਆ। ਇਹ 25 ਜਣ ਗਏ ਪੁਲਿਸ ਨੂੰ ਕੁੱਟ ਕੇ ਨੂੜ ਕੇ, ਐਸ ਐਲ ਆਰ ਖੋ ਕੇ ਸਰੂਪ ਚੱਕ ਕੇ ਲਿਆ, ਤੇ ਦਸ ਦਾ ਸੁਆਇਮਨ ਕੀਤਾ, ਜੇਲਾ ਗੱਡੀ ਕੱਟ ਕੇ ਬਾਹਰ ਆ ਗਈ। ਕੀ ਫਰਕ ਪੈ ਗਿਆ, ਮੈਂ 10 ਸਾਲ ਜੇਲ ਕੱਟੀ ਆ, 33 ਕੇਸ ਆ, ਕੀ ਫਰਕ ਪੈ ਗਿਆ? ਤਾਂ ਤੁਰੇ ਫਿਰਦੇ ਆ। ਹੌਸਲਾ ਰੱਖਿਓ, ਹੌਸਲਾ ਰੱਖੋਗੇ ਕੌਮ ਦਾ ਚੜ੍ਹਦੀ ਕਲਾ, ਨਹੀਂ ਤਾਂ ਬਾਈ ਜੀ ਇਹੀ ਧਰਨੇ ਆ, ਇਹੀ ਧੁੱਪ ਆ, ਇੱਥੇ ਬੈਠਾਂਗੇ, ਡਾਂਗਾ ਖਾ ਕੁੱਟ ਖਾਵਾਂਗੇ, ਘਰ ਚੱਲ ਜਾਂਗੇ। ਮੈਂ ਸਮਾਂ ਬਹੁਤ ਲੱਗਿਆ, ਇਸ ਗੱਲ ਦੀ ਮਾਫ਼ੀ, ਪਰ ਮਨ ਦੇ ਵੱਲ ਵਾਲੇ ਸੀ ਕਿ ਤੁਸੀਂ ਸਾਡੇ ਵੱਡੇ ਭਾਈ ਹੋ, ਪੰਜਾਬ ਸਾਡਾ ਪਿਓ ਵੀ ਆ, ਸਾਡਾ ਭਰਾ ਵੀ ਆ, ਸਾਡਾ ਸਭ ਕੁਛ ਆ। ਇਸ ਕਰਕੇ ਤੁਹਾਡੇ ਕੋਲ ਦੁੱਖ ਰੋਣਾ ਸਾਡਾ ਫਰਜ਼ ਸੀ। ਮੇਰੇ ਤੋਂ ਕਹਿੰਦੇ ਆ ਕੁਛ ਗੱਲ ਗਲਤ ਗੱਲ ਕਹਿ ਗਿਆ ਹੋਵਾਂ ਤੇ ਖਿਮਾ ਦਾ ਜੱਚ ਗਾ, ਛੋਟਾ ਬੱਚਾ ਸਮਝ ਕੇ, ਭਰਾ ਸਮਝ ਕੇ ਮਾਫ਼ ਕਰਿਓ। ਕੋਈ ਮਨ 'ਚ ਮੈਲ ਨਹੀਂ ਸੀਗਾ, ਮਨ ਦੀ ਭਾਵਨਾ ਸੀ, ਤੁਹਾਡੇ ਨਾਲ ਸਾਂਝੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਟੇ ਆ ਸਰਕਾਰਾਂ ਆਈਆਂ, ਬਾਰ ਬਾਰ ਰਿਪੀਟ ਕਰਨ ਦੀ ਲੋੜ ਨਹੀਂ, ਆਈ ਜਾਂਦੀਆਂ ਨੇ ਜਾਈ ਜਾਂਦੀਆਂ ਨੇ, ਰਿਜ਼ਲਟ ਕਿਸੇ ਕੋਲ ਹੈ ਨਹੀਂ। ਸਾਰੇ ਟਾਈਮ ਲੰਘਾਉਂਦੇ ਫਿਰਦੇ ਨੇ ਕਿ ਟਾਈਮ ਸਾਡਾ ਕਿਵੇਂ ਟੱਪ ਜੇ। ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਉਹ ਵੀ ਟਾਈਮ ਸਮਾਂ ਹੀ ਲੰਘਾ ਰਿਹਾ। ਪਰ ਇਹ ਖਾਲਸਾ ਜੀ ਗੁਰੂ ਨਾਲ ਲੜਾਈ ਹੈ, ਜਿਹਨਾਂ ਜਿਹਨਾਂ ਨੇ ਗੁਰੂ ਨਾਲ ਪੰਗਾ ਲਿਆ ਉਹਨਾਂ ਦਾ ਹਾਲ ਦੇਖ ਲਓ। ਜੇ ਤੁਸੀਂ ਵੀ ਨਾ ਸੁਧਰੇ ਅਸੀਂ ਤਾਂ ਕੱਟ ਲਾਂਗੇ, ਅਸੀਂ ਤਾਂ ਲੜਾਂਗੇ ਸਾਡੇ ਗੁਰੂ ਲਈ। ਪਰ ਜਿਹੜਾ ਤੁਹਾਡਾ ਹਾਸਰ ਹੋਣਾ ਹੈ ਦੇਖ ਲਓ, ਇੱਥੇ ਦੀ ਬਾਦਲ ਕੇ ਵੀ ਲੰਘਦੇ ਨੇ, ਕਾਂਗਰਸੀ ਵੀ ਲੰਘਦੇ ਨੇ, ਉਹਨਾਂ ਦੇ ਮੂੰਹ ਦੇਖੋ, ਆਪਣੇ ਚਿਹਰੇ ਤਾਂ ਉਵੇਂ ਜਿਵੇਂ ਗੁਰੂ ਨੂੰ ਜੇ ਮੰਨਦੇ ਹੋ ਹੱਸਦੇ ਨੇ, ਸਾਰੇ ਖੁਸ਼ ਹੋ। ਪਰ ਸਾਧ ਸੰਗਤ ਜੀ ਉਹ ਜਿਵੇਂ ਗਿੱਦੜ ਗੰਨੇ ਮੁੱਕਿਆਂ ਤੋਂ ਰੋਂਦੇ ਹੁੰਦੇ ਨੇ, ਮੂੰਹ ਤਾਹਾਂ ਨੂੰ ਚੱਕ ਚੱਕ, ਰਾਜ ਹੈ ਗਿਆ ਉਹ ਇਸ ਢੰਗ ਨਾਲ ਰੋ ਰਹੇ ਨੇ। ਤਕੜੇ ਰਹੋ, ਫਿਰ ਉਹ ਗੁਰੂ ਦੇ ਚਰਨਾਂ 'ਚ ਬਹਿ ਕੇ ਗੁਰੂ ਦੀ ਸੇਵਾ ਕਰਦੇ ਹੋ। ਕੋਈ ਗੁਰੂ ਦਾ ਜਿਹੜਾ ਖੁਸ਼ੀਆਂ ਗੁਰੂ ਦਿੰਦਾ ਉਹ ਸਦੀਵੀ ਰਹਿੰਦੀਆਂ ਨੇ। ਆਹਦਾ 4 ਦਿਨ ਦੀ ਚਾਂਦਰੀਆ ਹੂਟਰ ਮਾਰ ਕੇ ਸਾਰਾ ਕੁਛ ਬੰਦ ਹੋ ਜਾਂਦਾ, ਅੱਜ ਬੰਦ ਹੋਇਆ ਪਿਆ। ਜਦੋਂ 2015 ਦੇ ਵਿੱਚ ਆਪਾਂ 12 ਅਕਤੂਬਰ ਨੂੰ ਇੱਥੇ ਆ ਕੇ ਸ਼ਾਮ ਦੇ 5 ਵਜੇ ਬੈਠੇ ਸੀ, ਅੱਜ ਉਹੀ ਜਥੇਬੰਦੀਆਂ ਦੇ ਆਗੂ, ਉਹੀ ਜਾਗਦੀਆਂ ਜ਼ਮੀਰਾਂ ਵਾਲੇ ਆਗੂ ਜਿਨ੍ਹਾਂ ਨੇ ਲੰਬਾ ਸਮਾਂ ਕੌਮ ਦੀ ਲੜਾਈ ਲੜੀ ਹੈ, ਸਭ ਤੋਂ ਪਹਿਲਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਸਾਲ ਹੋ ਗਏ ਇਸ ਲੜਾਈ ਲੜਦਿਆਂ ਨੂੰ, ਕਈ ਸਰਕਾਰਾਂ ਬਦਲ ਗਈਆਂ, ਕਮਿਸ਼ਨ ਬਣੇ, ਸਿੱਟਾਂ ਬਣੀਆਂ, ਤੇ ਵਿਧਾਨ ਸਭਾ ਦੇ ਵਿੱਚ ਰਿਪੋਰਟ ਪੜੀ ਗਈ, ਦੋਸ਼ੀ ਸਰਸੇ ਵਾਲੇ ਸਾਹਮਣੇ ਆਏ, ਤੇ ਜਿਨ੍ਹਾਂ ਨੇ ਗੋਲੀ ਚਲਾਈ ਸੀ ਸ਼ਰਮੇ ਵਰਗੇ, ਤੇ ਐਸ ਐਸ ਪੀ ਅਤੇ ਉਮਰਾ ਨੰਗਲ
मनतार बराड़ ते सुखबीर बादल जिन्हां ने गुनाह कीता सी साडे नौजवान शहीद कीते, बेअदबी भी सिखां दे गुरु दी कीती ते शहीद भी नौजवान सिख कौम दे कीते, ते जिन्हां दे विच वी आही आगुआं नूं टक्किया गया सानू इंसाफ नहीं दिता गया, क्योंकि असी गुलाम कौन है सानू लड़ना पवेगा, इंसाफ दे लई जद्दोजहद करनी पवेगी, क्योंकि साडे कोल राज भाग दी शक्ति नहीं, इन्हां कोल सारा कुछ है, साडे लई न्यायपालिका दे दरवाजे बंद हो चुके हैं। मैं जो महसूस करदा है सिंघां दीआं शहादतां होईआं ने, इह कहानी अज नहीं है, 13 अप्रैल 1978 तो यह कहानी की शुरुआत होंदी है, ते जे एदो थोड़ा जा पिछे चले जाइए तो दमदमी टकसाल के मुखी सन संत बाबा करतार सिंह जी खालसा भिंडरांवाले, गुरदासपुर का एक डीसी सी निरंजन सिंह, उन्हें यह गल कही सी कि इस सड़क के उत्ती हुण तां आपां नगर कीर्तन कहिंदे आ उदो जलूस क्या करदे, इधर की जलूस लंघन नहीं देना, ते महापुरखां ने जत्थे दे सिंघां नाल सलाह करके मैं आ लफ़्ज़ तां वरत्या है कि कट्ठे होण दी गल, महापुरखां ने जत्थे दे सिंघां नाल सलाह करके वह डीसी नूं इह गल कही, उही लफ़्ज़ मैं वरत रहे हां कि डीसी तेरी करा देंगे घीसी, उन्हां कहा असीं खालसे खंडा खड़कावांगे, कहन लगा जिहड़ा आ जगह ना इत्थे इथे असी अमृत नहीं छकाउन देना, महापुरख कह लगे असी खालसे खंडा खड़कावांगे, भाग ऐसे ही हाल नूं लावांगे, परम सत्कारयोग खालसा जी उदों बाद विच श्रीमान संत बाबा जरनैल सिंह जी खालसा भिंडरांवाले जिन्हां दे समय दे दौरान बहुत कुछ वापरिया, और उस जरनैल ने जिहदा नगर भी जिथे आपां बैठे हाँ बिल्कुल लागे है पिंड रोडे, उथों दे जंपल, और उस मनुख ने उस ब्रह्म ज्ञानी ने कौम की जिहड़ी गल सी वह दुनिया दे विच पहुंचा दित्ती कि सिख एक वक्खरी कौम है, और परम सत्कारयोग खालसा जी मैं बेनती करां 19 जुलाई 1981 नूं जिहड़ा मोर्चा महापुरखां ने आरंभ किया, वह मोर्चा भाई अमरीक सिंह और बाबा अठारा सिंह की गिरफ्तारी नूं लैके सी, मैं अगे भी एक जगह दे उत्ते गल कही सी कि खालसा जी 38 साल लड़ाई लड़न तो बाद 40 साल लड़ाई लड़न तो बाद मंग अज फिर उही है कि बंदी सिंह रिहा करो, ये केवल से केवल इस करके आ जिहड़ा मेरे तो पहलो सरदार बूटा सिंह ने जिक्र किया है कि राज बिना नहीं धर्म चले हैं, धर्म बिना सब तले मले हैं, जिन्ना चिर तक तुहाडा अपना राज ना होया उन्ना चिर तक भराओ आपां ये गल कह दिए कि इंसाफ मिल जूगा, इंसाफ कदे नहीं मिलना। सवाल यह है कि 3 दोष ने बादलों के, पहला दोष यह है कि उन्होंने कंस्पीरेसी की है सौदा साध के नाल दो भाईचारिया के विच दुफाड़ पाउण दी, सब तो वड्डा देश ध्रोह का मुकदमा उन्होंने बनता है क्योंकि उहदे नाल कतल भी होए ने, नफरत भी वधी है ते लगातार कतल जारी ने। पहला दोष यह है असी उन्होंने मंग करनी है कि उन्होंने पंजाब दे विच सिख भाईचारे नूं ते दलित भाईचारे नूं जिहदी नुमाइंदगी करन दा ढोंग सौदा साध करदा है उन्हां दे विच नफरत पैदा कीती है, उन्हां दे विच आपसी रंजिश वधी है, इह उहदा दोष है। दूसरा उहदा दोष है कि उहने कंस्पीरेसी कीती है सिखां नूं कतल कराउण दी, क्योंकि बैबल कलां दे विच उहनां नूं 307 च नामजद करन दी मंग तां है पर 302 दे विच नामजद करन दी मंग नहीं है, जदों के वह कतल बकायदा समेत सिंह सैनी और उस वेले दी हकूमत दे खुद मुख्तियार प्यो पुत सरदार प्रकाश सिंह बादल ते उहदे सुखबीर सिंह बादल पुत्र वल्लों कीती गई आ, उहनां नूं 302 दे विच नामजद कीता जाणा चाहीदा। और तीसरी गल
ਉਹਨਾਂ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਹੈ। ਅਸੀਂ ਉਹਨਾਂ ਨੂੰ ਪੰਜਾਬ ਦੀ ਰੱਖਿਆ ਲਈ, ਪੰਜਾਬ ਦੇ ਭਾਈਚਾਰਿਆਂ ਦੀ ਕੈਮੀ ਲਈ, ਪੰਜਾਬ ਦੀ ਤਰੱਕੀ ਲਈ ਚੁਣਿਆ ਸੀ, ਨਾ ਕਿ ਲੋਕਾਂ ਦੇ ਵਿੱਚ ਆਪਸੀ ਨਫ਼ਰਤ ਪੈਦਾ ਕਰਨ ਲਈ ਅਤੇ ਆਪਸੀ ਕਤਲੋਗਾਰਤ ਕਲਾਉਣ ਲਈ ਚੁਣਿਆ ਸੀ। ਅਹੁਦੇ ਦੀ ਦੁਰਵਰਤੋਂ ਕਰਨ ਦਾ ਮੁਕੱਦਮਾ ਇਹ ਤਿੰਨੇ ਭਰਾਵਾਂ ਉਹਨਾਂ ਦੇ ਉੱਤੇ ਲੱਗਣੀਆਂ ਚਾਹੀਦੀਆਂ। ਪਹਿਲੀ ਬੇਨਤੀ ਕਿ ਭਗਵੰਤ ਸਿੰਘ ਮਾਨ ਜਿਹੜਾ ਅੱਜ ਪੰਥ ਨਾਲ ਲੜਾਈ ਲੜਿਆ, ਜਿਹੜਾ ਮੁੱਕਰ ਗਿਆ ਸਜ਼ਾਵਾਂ ਦੇਣ ਨੂੰ, ਕਦੇ ਕੋਈ ਸਿੱਟ ਬਣਾ ਦਿੱਤੀ, ਕੋਈ ਕਤਲ ਹੋ ਜਾਵੇ, ਕਤਲ ਦੇ ਵਿੱਚ ਇੱਕ ਘੰਟਾ ਵੀ ਜ਼ਿਆਦਾ ਗ੍ਰਿਫਤਾਰ ਕਰਨ ਲਈ ਉਹਨੂੰ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੂੰ ਅੱਜ ਦੇ ਦਿਨ ਦੇ ਉੱਤੇ ਲੜਾਈ ਸ਼ੁਰੂ ਹੋਈ, ਅੱਜ ਦੇ ਦਿਨ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਸੀ। ਦੂਜੀ ਗੱਲ, ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਿੱਖ ਇਨਸਾਫ ਮੰਗਦੇ ਆ, ਇਹ ਕੋਈ ਇਨਸਾਫ, ਅਸੀਂ 10 ਲੱਖ ਲੋਕਾਂ ਦੇ ਸਿਰ ਲਾ ਕੇ ਪਾਕਿਸਤਾਨ ਦੇ ਸਮੇਂ ਚ ਇੱਥੇ ਆਏ, ਘਰ ਘਾਟ ਉਜਾੜ ਕੇ ਕਿ ਆਜ਼ਾਦੀ ਦਾ ਸਿੱਖ ਨਿੱਘ ਮਾਣ ਸਕਣ, ਉਹ ਨਿੱਘ ਦਿੱਤਾ ਨਹੀਂ ਗਿਆ। ਜੋ ਨਿੱਘ ਨਹੀਂ ਦੇ ਸਕਦਾ ਤਾਂ ਇੱਥੇ ਸਿੱਖਾਂ ਕੋਲ ਕੋਈ ਰਸਤਾ ਨਹੀਂ ਰਹਿਣਾ ਕਿ ਇੱਕ ਜੰਗ ਪੰਜਾਬ ਅਤੇ ਹਿੰਦ ਦੇ ਹੋਣ ਤੋਂ ਬਿਨਾਂ ਕੋਈ ਟਲ ਨਹੀਂ ਸਕਦਾ। ਇਹ ਜੰਗ ਅਵੱਛ ਹੋਣੀ ਹੈ, ਉਹ ਕੇਵਲ ਅਤੇ ਕੇਵਲ ਭਾਰਤ ਦੀ ਸਰਕਾਰ ਅਤੇ ਉਹਦੇ ਜਿਹੜੇ ਕੇਜਰੀਵਾਲ ਦੇ ਚੇਲੇ ਚਪਟੇ ਆ ਭਗਵੰਤ ਸਿੰਘ ਮਾਨ ਵਰਗੇ, ਜੇ ਉਹ ਇਨਸਾਫ ਦੇਣ ਤਾਂ ਉਹ ਠੰਡੀ ਪੈ ਸਕਦੀ ਹੈ। ਜੰਗ ਦਾ ਕੀ ਕਾਰਨ ਕੀ ਹੈ, ਜਿਹੜੀ ਕਿਉਂ ਕਰਨੀ ਪੈਣੀ ਹੈ, ਉਹਦਾ ਇੱਕੋ ਇੱਕ ਕਾਰਨ ਆ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਅਤੇ ਜੰਗ ਨੂੰ ਜੇ ਰੋਕਣਾ ਚਾਹੁੰਦੇ ਹੋ ਤਾਂ ਉਹਦਾ ਇੱਕ ਲਫ਼ਜ਼ 'ਚ ਜੇ ਅਸੀਂ ਜਵਾਬ ਦੇਣਾ ਚਾਹੀਏ, ਉਹ ਜਵਾਬ ਆ ਇਨਸਾਫ। ਅਤੇ ਬੜੇ ਵਿਚਾਰ ਰੱਖੇ ਵੀ ਆਪਾਂ ਇਕੱਠੇ ਹੋਣਾ, ਜਿਹੜੇ ਰਾਜਸੀ ਲੀਡਰ ਆ ਨਾ ਸਾਡੇ 5-7 ਅਕਾਲੀ ਦਲ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਪਹਿਲਾਂ ਆਪ ਇਕੱਠੇ ਹੋ ਜਾਣ। ਆਪਾਂ ਰੌਲਾ ਪਾਉਂਦੇ ਸਾਰੇ, ਆਪਣੇ ਕੋਲ ਵੋਟਾਂ ਦੀ ਗਿਣਤੀ ਹੈ ਨਹੀਂ, ਹੁਣ ਮਸਲਾ ਉਹੀ ਖੜਾ ਸਾਡੇ ਅੱਗੇ। ਜਾਂ ਤਾਂ ਇਕੱਠੇ ਹੋ ਜਾਈਏ, ਕੁਰਬਾਨੀ ਕਰੀਏ, ਕੁਰਬਾਨੀ ਇਹ ਨਹੀਂ ਵੀ ਅਸੀਂ ਮਰ ਜਾਣਾ ਸਾਰਿਆਂ ਨੇ, ਨਹੀਂ, ਕੁਰਬਾਨੀ ਇਹ ਵੀ ਕਰਨੀ ਪੈਣੀ ਆ ਵੀ ਅਸੀਂ ਆਪਣਾ ਆਪਾ ਤਿਆਗ ਦਈਏ ਅਤੇ ਪੰਥ ਵਾਸਤੇ ਇਕੱਠੇ ਹੋ ਜਾਈਏ। ਪੰਥ ਦੀ ਏਕਤਾ ਜਿਹੜੀ ਹੈ ਇਹਦੇ ਵਿੱਚ ਬੜੀ ਵੱਡੀ ਸ਼ਕਤੀ ਆ। ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਇਹ ਸਿਧਾਂਤ ਦਿੱਤਾ ਪੰਚ ਪ੍ਰਧਾਨੀ, ਅਤੇ ਪੰਥ ਸਾਰਾ ਜਿਹੜਾ ਹੈ ਉਹ ਇਕੱਤਰ ਹੋਣ ਤੋਂ ਡਰਦਾ, ਇੱਕ ਦੂਜੇ ਦੇ ਅਸੀਂ ਨਾਲ ਨਹੀਂ ਤੁਰਦੇ। ਅਤੇ ਅਸੀਂ ਹੁਣ ਇੱਥੋਂ ਵੀ ਉਪਰਾਲਾ ਕਰਦੇ ਹਾਂ, ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਸਾਰੇ ਇਕੱਤਰ ਹੋਵੋ। ਅਤੇ ਭਾਈ ਸਾਹਿਬ ਜੀ ਬੇਦਾਗ ਇਨਸਾਨ ਨੇ, ਇਹਨਾਂ ਦੇ ਉੱਤੇ ਕੋਈ ਵੀ ਬੰਦਾ ਉਂਗਲ ਨਹੀਂ ਚੁੱਕ ਸਕਦਾ ਵੀ ਇਹਨਾਂ ਨੇ ਪੰਥ ਦੇ ਨਾਲ ਕਦੇ ਧਰੋਹ ਕੀਤਾ। ਇਸ ਵਾਸਤੇ ਇਹਨਾਂ ਨੂੰ ਅੱਗੇ ਲਾ ਕੇ ਆਪਾਂ ਅਗਲੇ ਪ੍ਰੋਗਰਾਮ ਜਿਹੜੇ ਹੈ ਉਹ ਨੇਪਰੇ ਚੜ੍ਹਾਉਣੇ ਆ। ਅਤੇ ਦੂਜੀ ਗੱਲ, ਆਪਾਂ ਹਮੇਸ਼ਾ ਹੀ ਉਲਟ ਚੱਲਦੇ ਹੁੰਦੇ ਹਾਂ ਸੱਚੇ ਬੰਦੇ ਦੇ। 84 ਦੇ ਵਿੱਚ ਘੱਲੂਘਾਰਾ ਹੋਇਆ ਅਤੇ ਪੰਥ ਨੇ ਨਾਅਰਾ ਦਿੱਤਾ ਸੀ, ਸਾਡੇ ਪੰਥ ਦੇ 3 ਗਦਾਰ ਬਾਦਲ, ਟੌੜਾ ਅਤੇ ਲੰਗੋਵਾਲ। ਉਹਦੇ ਬਾਅਦ ਬਾਦਲ ਨੂੰ ਰਾਜ ਦੀ ਗੱਦੀ ਦਿੱਤੀ 20 ਸਾਲ ਤੁਸੀਂ ਉਦੋਂ ਮਗਰੋਂ, ਅਤੇ ਆਪਾਂ ਉਲਟੀ ਭੁਗਤੇ ਨਾ। ਫਿਰ ਗਦਾਰਾਂ ਨੂੰ ਅਸੀਂ ਵੋਟਾਂ ਪਾਉਂਦੇ ਹਾਂ ਅਤੇ ਅਸਲੀ ਬੰਦਿਆਂ ਨੂੰ ਅਸੀਂ ਪਿੱਛੇ ਕਰਦੇ ਹਾਂ, ਉਹਨਾਂ ਨੂੰ ਆਪਾਂ ਬਦਨਾਮੀਆਂ ਵੀ ਕਰਦੇ ਹਾਂ। ਇਸ ਵਾਸਤੇ ਇਕੱਤਰ ਹੋਈਏ, ਕੁਰਬਾਨੀ ਕਰੀਏ, ਆਪਣਾ ਆਪ ਤਿਆਗੀਏ ਅਤੇ ਬੇਦਾਗ ਮਨੁੱਖ ਨੂੰ ਅੱਗੇ ਲਾ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰੀਏ। ਜਿਹੜੇ ਰਾਜ ਦੀ ਅਸੀਂ ਗੱਲ ਕਰਦੇ ਹਾਂ ਉਹ ਸਿੱਖ ਰਾਜ ਸਾਨੂੰ ਤਾਂ ਮਿਲ ਸਕਦਾ, ਬਾਕੀ ਕੁਰਬਾਨੀਆਂ ਕਰਨੀਆਂ ਪੈਣਗੀਆਂ, ਸ਼ਹੀਦੀਆਂ ਦੇਣੀਆਂ ਪੈਣਗੀਆਂ। ਸ਼ਹੀਦਾਂ ਵਾਸਤੇ ਕਦੇ ਇਨਸਾਫ ਨਹੀਂ ਮੰਗਿਆ ਜਾਂਦਾ, ਸ਼ਹੀਦਾਂ ਦੇ ਪਰਿਵਾਰਾਂ ਨੂੰ ਇਨਸਾਫ ਦੀ ਲੋੜ ਨਹੀਂ ਹੁੰਦੀ, ਸ਼ਹੀਦਾਂ ਦੇ ਪਰਿਵਾਰ ਇਨਸਾਫ ਦੇ ਮੁਹਤਾਜ ਨਹੀਂ ਹੁੰਦੇ। ਇਸ ਦੇਸ਼ ਦੀ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇਹ ਦੇਸ਼ ਦੀ ਸਰਕਾਰ ਜਿਹੜੀ ਹੈ ਆਪਣੀਆਂ ਗਤੀਵਿਧੀਆਂ ਬੰਦ ਕਰੇ, ਖਾਲਸਾ ਪੰਥ ਦਾ ਇਹ ਜਿਹੜਾ ਹੈ ਹੋਰ ਇਮਤਿਹਾਨ ਨਾ ਲਵੇ, ਇਹ ਪੇਪਰ ਨਾ ਪਾਵੇ ਪੰਥ ਨੂੰ ਕਿ ਪੰਥ ਨੂੰ ਇਸ ਤਰ੍ਹਾਂ ਦੇ ਨਾਲ ਕੁਰਬਾਨੀਆਂ ਦੇਣੀਆਂ ਪੈਣ, ਜਿਸ ਤਰ੍ਹਾਂ ਦੇ ਨਾਲ ਇਸ ਦੇਸ਼ ਦੇ ਵਿੱਚੋਂ ਗੋਰੇ ਭੱਜੇ, ਜਿਸ ਤਰ੍ਹਾਂ ਦੇ ਨਾਲ ਇਸ ਦੇਸ਼ ਤੋਂ ਅਬਦਾਲੀ ਵਰਗੇ ਭੱਜੇ, ਜਿਨ੍ਹਾਂ ਕੁਰਬਾਨੀਆਂ ਦੇ ਨਾਲ ਇਸ ਦੇਸ਼ ਦੇ ਵਿੱਚੋਂ ਅਸੀਂ ਬਾਬਰ ਰਾਜ ਨੂੰ ਨਾਸ਼ ਕੀਤਾ, ਜੇ ਅਸੀਂ ਉਸ ਕੁਰਬਾਨੀਆਂ ਦੇ ਉੱਤੇ ਆ ਗਏ ਤਾਂ ਇਸ ਦੇਸ਼ ਦੇ ਵਿੱਚ ਇਹ ਰਾਜ ਨਹੀਂ ਰਹੇਗਾ, ਫਿਰ ਖਾਲਸੇ ਦਾ ਰਾਜ ਪ੍ਰਗਟ ਹੋ ਜਾਵੇਗਾ। ਇਸ ਵਾਸਤੇ ਸਰਕਾਰ ਜਿਹੜੀ ਆ ਆਪਣੀਆਂ ਗਤੀਵਿਧੀਆਂ ਬੰਦ ਕਰੇ। ਉੱਚੀ ਆਵਾਜ਼ ਵਿੱਚ ਗੱਜ ਕੇ ਆਖ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਇਹ ਰੋਸ ਮਾਰਚ ਤਿੰਨ ਮੰਗਾਂ ਨੂੰ ਲੈ ਕਰਕੇ ਕੀਤਾ ਗਿਆ ਸੀ। ਉਹ ਤਿੰਨ ਮੰਗਾਂ ਪੰਥਕ ਮੰਗਾਂ, ਇੱਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਨ ਵਾਲੇ ਦੋਸ਼ੀ, ਦੂਜਾ ਗੋਲੀਕਾਂਡ ਇਸੇ ਚੌਂਕ ਵਿੱਚ ਅਤੇ ਬਹਿਬਲ ਕਲਾਂ ਵਿੱਚ ਹੋਇਆ, ਨਿਰਦੋਸ਼ ਸਿੱਖਾਂ ਨੂੰ ਗੋਲੀਆਂ ਮਾਰ ਕਰਕੇ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹੀਦ ਕੀਤਾ ਗਿਆ। ਤੀਜੀ ਕੌਮੀ ਮੰਗ ਹੈ ਜਿਹੜੀ ਪੰਥਕ ਕੈਦੀ ਹੈ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਅਤੇ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਇਹ ਤਿੰਨ ਮੰਗਾਂ ਨੂੰ ਲੈ ਕਰਕੇ ਆਪਾਂ ਬੁਰਜ ਜਵਾਹਰ ਸਿੰਘ ਵਾਲੇ ਤੋਂ ਅਰਦਾਸ ਅਤੇ ਰੋਸ ਮਾਰਚ ਆਰੰਭ ਕੀਤਾ ਸੀ। ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦਾ ਸਦਕਾ ਇਹ ਮਾਰਚ ਇਸ ਖੂਨੀ ਚੌਂਕ ਵਿੱਚ ਪਹੁੰਚਿਆ। ਆਪ ਸੰਗਤਾਂ ਨੇ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਬੁਲਾਰਿਆਂ ਦੇ ਪਾਸੋਂ ਜਿਸ ਤਰ੍ਹਾਂ ਕਿ ਕਲਗੀਧਰ ਪਾਤਸ਼ਾਹ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੁਹੇ ਤੇਤੀ ਜੀ ਦੇ ਮਹਾਂਵਾਕ ਅਨੁਸਾਰ ਉਹਨਾਂ ਦੇ ਵਡਮੁੱਲੇ ਵਿਚਾਰ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ। ਇੱਥੇ ਬੁਲਾਰਿਆਂ ਨੇ ਆਮ ਤੌਰ 'ਤੇ ਇਹ ਗੱਲ ਦਾ ਜ਼ਿਕਰ ਕੀਤਾ ਵੀ ਸਾਨੂੰ ਇਕੱਠੇ ਹੋਣਾ ਚਾਹੀਦਾ, ਹਰ ਇੱਕ ਦੀ ਸੋਚ ਆ, ਪਰ ਰੌਲਾ ਇੱਥੇ ਪੈਂਦਾ ਹੈ ਹੋਣਾ ਤੇ ਸਾਨੂੰ ਇਸ ਤਰ੍ਹਾਂ ਚਾਹੀਦਾ ਵੀ ਧੜਾ ਪਿਛੇ ਤੇ ਧਰਮ ਅੱਗੇ। ਅਸੀਂ ਲੋਕ ਧਰਮ ਨੂੰ ਪਿਛੇ ਤੇ ਧੜੇ ਨੂੰ ਅੱਗੇ ਰੱਖਦੇ ਹਾਂ। ਜਿੰਨਾ ਚਿਰ ਤੱਕ ਅਸੀਂ ਧੜੇ ਬੰਦੀ ਤੋਂ ਉੱਪਰ ਉੱਠ ਕਰਕੇ ਧਰਮ ਨੂੰ ਅਸੀਂ ਮਨ ਬਾਣੀ ਕਰਕੇ ਸਤਿਕਾਰ ਨਹੀਂ ਕਰਦੇ, ਗੁਰਮੁਖੋ ਇਕੱਲਾ ਪ੍ਰਚਾਰ ਕਰਕੇ ਆਪਾਂ ਇਕੱਤਰਤਾ ਲੋਕਾਂ ਨੂੰ ਨਹੀਂ ਕਰ ਸਕਦੇ। ਰਹੀ ਗੱਲ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਕਿ ਕਦੋਂ ਮਿਲੇਗੀ, ਗੁਰਮੁਖੋ ਸਾਡਾ ਕੰਮ ਹੈ ਜਦੋ ਜਹਿਦ ਕਰਨੀ। ਦੋਸ਼ੀਆਂ ਨੂੰ ਜਨਤਾ ਵਿੱਚ ਨਸ਼ਰ ਕਰਨਾ ਤੇ ਸਰਕਾਰ ਨੂੰ ਜਗਾਉਂਦੇ ਰਹਿਣਾ, ਜੇਕਰ ਸਰਕਾਰ ਨੇ ਇਸ ਜਨਤਾ ਦੀ ਆਵਾਜ਼ ਨੂੰ ਸੁਣ ਕਰਕੇ ਦੋਸ਼ੀਆਂ ਨੂੰ ਨਜ਼ਰਬੰਦ ਕੀਤਾ, ਉਹਨਾਂ ਦੇ ਜੁਰਮ ਦੀ ਬਣਦੀ ਸਜ਼ਾ ਦੇ ਦਿੱਤੀ ਹੈ, ਗੁਰਮੁਖੋ ਉਹਦਾ ਪੰਥ ਵੱਲੋਂ ਕੌਮੀ ਤੌਰ ਤੇ ਸਤਿਕਾਰ ਕੀਤਾ ਗਿਆ। ਜਿਨ੍ਹਾਂ ਲੋਕਾਂ ਨੇ ਇਸ ਪੰਥ ਦੀ ਆਵਾਜ਼ ਨੂੰ ਅਣਗੌਲਿਆ ਕੀਤਾ ਹੈ, ਗੁਰਮੁਖੋ ਉਹਨਾਂ ਲੋਕਾਂ ਦਾ ਅੱਜ ਦੇ ਸਮੇਂ ਵਿੱਚ ਹਸ਼ਰ ਕੀ ਆ, ਅਵਾਰਾ ਕੁੱਤੇ ਨਾਲ ਵੀ ਮੜਾ ਹੈ। ਅਵਾਰਾ ਕੁੱਤੇ ਨੂੰ ਵੀ ਰੱਬ ਤਰਸੀ ਕੋਈ ਦਰਵਾਜ਼ੇ ਤੇ ਆਵੇ ਤੇ ਰੋਟੀ ਪਾ ਦਿੰਦਾ ਹੈ, ਪਰ ਬਾਦਲ ਪਰਿਵਾਰ ਦਾ ਕੀ ਹਸ਼ਰ ਹੈ ਤੁਸੀਂ ਸਾਰੇ ਜਾਣਦੇ ਹੋ, ਕੈਪਟਨ ਪਰਿਵਾਰ ਦਾ ਕੀ ਹਸ਼ਰ ਹੈ, ਇਸੇ ਤਰ੍ਹਾਂ ਚੰਨੀ ਦਾ ਕੀ ਹਸ਼ਰ ਹੈ। ਜੇਕਰ ਇਸ ਕੌਮੀ ਆਵਾਜ਼ ਨੂੰ ਭਗਵੰਤ ਮਾਨ ਨੇ ਨਾ ਸੁਣਿਆ, ਹਸ਼ਰ ਇਹਦਾ ਵੀ ਅਵਾਰਾ ਕੁੱਤੇ ਵਾਲਾ ਹੋਊਗਾ, ਇਹਦੋਂ ਵੱਧ ਨਹੀਂ ਹੋਣਾ। ਬਾਕੀ ਤੁਸੀਂ ਕਹੀ ਗੱਲ ਅਗਲੇ ਪ੍ਰੋਗਰਾਮ ਬਾਰੇ, ਗੁਰਮੁਖੋ ਆਪਾਂ ਕੇਵਲ ਮਾਰਚ ਕੱਢਣ ਵਾਸਤੇ, ਉਹਨਾਂ ਸ਼ਹੀਦਾਂ ਦੀ ਯਾਦ ਨੂੰ ਮਨਾਉਣ ਵਾਸਤੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਉਹ ਆਪਾਂ ਦਿਹਾੜਾ ਮਨਾਉਣ ਵਾਸਤੇ ਸਾਰੇ ਗੁਰਮੁਖਾਂ ਨੇ ਰਲ ਮਿਲ ਕਰਕੇ ਇਹ ਅੱਜ ਰੋਸ ਮਾਰਚ ਤੇ ਅਰਦਾਸ ਮਾਰਚ ਇਹ ਆਰੰਭ ਕੀਤਾ ਸੀ। ਬਾਕੀ ਜਿਹੜਾ ਆਉਣ ਵਾਲੇ ਅਗਲੇ ਸਮੇਂ ਵਿੱਚ ਪ੍ਰੋਗਰਾਮ ਆ ਉਹ ਗੁਰਮੁਖੋ ਸਾਰੀਆਂ ਜਥੇਬੰਦੀਆਂ ਤੁਰੰਤ ਪ੍ਰੋਗਰਾਮ ਇੱਕ ਬੰਦਾ ਨਹੀਂ ਦੇ ਸਕਦਾ। ਜੇਕਰ ਇੱਕ ਬੰਦਾ ਸਟੇਜ ਤੋਂ ਕੋਈ ਐਲਾਨ ਕਰਦਾ ਹੈ ਫਿਰ ਸਾਰਿਆਂ ਦੇ ਅੰਦਰ ਮਨਾਂ ਦੇ ਅੰਦਰ ਗਿਲਾ ਸ਼ਿਕਵਾ ਹੁੰਦਾ ਕਿ ਇਹ ਇਕੱਲੇ ਦਾ ਪ੍ਰੋਗਰਾਮ ਆ, ਇਹ ਇਕੱਲਾ ਨਿਭਾਵੇ। ਗੁਰਮੁਖੋ ਪੰਥ ਇਕੱਲੇ ਦਾ ਨਹੀਂ ਹੁੰਦਾ, ਇਕੱਲਾ ਬੰਦਾ ਕਦੇ ਵਾਸਤੇ ਪੰਥ ਨਹੀਂ ਹੁੰਦਾ, ਸਾਰੀਆਂ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੀਆਂ ਬੰਦੀਆਂ ਦੇ ਨਾਲ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਜਿਹਨੂੰ ਗੁਰਮਤ ਦੇ ਨਾਲ ਗੁਰਮਤਾ ਕਿਹਾ ਜਾਂਦਾ, ਗੁਰਮਤਾ ਕਰਕੇ ਆਪਾਂ ਪ੍ਰੋਗਰਾਮ ਜ਼ਰੂਰ ਕੌਮੀ ਪੱਧਰ 'ਤੇ ਐਲਾਨਾਂਗੇ। ਬਾਕੀ ਗੁਰਮੁਖੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੇ ਕੋਈ ਪ੍ਰੋਗਰਾਮ ਮਿਲਿਆ, ਪ੍ਰੋਗਰਾਮ ਦਿੱਤਾ, ਅੱਗੇ ਸਾਨੂੰ ਸਾਡੇ ਆਗੂਆਂ ਨੇ ਧੋਖਾ ਦਿੱਤਾ, ਉਹ ਕਿਸ ਤਰ੍ਹਾਂ ਸਰਕਾਰਾਂ ਦੇ ਨਾਲ ਉਹਨਾਂ ਨੇ ਸੌਦੇਬਾਜ਼ੀਆਂ ਕੀਤੀਆਂ, ਆਪਣੇ ਪੈਸਿਆਂ ਦੇ ਨਾਲ ਘਰ ਭਰੇ ਆ, ਗੁਰਮੁਖੋ ਮੈਂ ਤੁਹਾਡੇ ਕੋਲੋਂ ਬੇਨਤੀ ਕਰਕੇ ਹੱਥ ਜੋੜ ਕਰਕੇ ਸਿਰ ਝੁਕਾ ਕਰਕੇ ਗੁਰਮੁਖੋ ਪਰਨ ਕਰਦਾ, ਨਾ ਤੇ ਮੈਂ ਕਦੇ ਕਿਸੇ ਨਾਲ ਸਮਝਾਉਂਦਾ ਪੰਥਕ ਵਿਚਾਰਾਂ,
ਜਾਂ ਸਿਧਾਂਤਾਂ ਦੇ ਨਾਲ ਕਦੇ ਸਮਝੌਤਾ ਕੀਤਾ ਨਹੀਂ, ਆਉਣ ਵਾਲੇ ਸਮੇਂ ਵਿੱਚ ਕਰਨਾ ਵੀ ਨਹੀਂ। ਪਰ ਸਾਡੀ ਕੌਮ ਦੀ ਇੱਕ ਕੌਮੀ ਤਰਾਸਦੀ ਹੈ, ਜਿਨ੍ਹਾਂ ਲੋਕਾਂ ਨੇ ਪੰਥ ਨਾਲ ਗਦਾਰੀ ਕੀਤੀ ਆ, ਪੰਥ ਨਾਲ ਸਮੇਂ ਸਮੇਂ ਤੇ ਧੋਖਾ ਕੀਤਾ, ਅੱਜ ਵੀ ਆਪਾਂ ਉਹਨਾਂ ਨੂੰ ਕਲਾਵੇ 'ਚ ਲੈ ਕੇ ਤੁਰੇ ਫਿਰਦੇ ਹਾਂ। ਸਾਡੀ ਪਰਖਣ ਵਾਲੀ ਵੇਖਣ ਵਾਲੀ ਅੱਜ ਵੀ ਜਿਹੜੀ ਨਿਗਾਹ ਨਾ, ਉਹ ਗੁਰਮੁਖੋ ਪੰਥਕ ਜਾਂ ਕੌਮੀ ਪੱਧਰ 'ਤੇ ਸਾਫ਼ ਨਹੀਂ। ਜਿੰਨਾ ਚਿਰ ਤੱਕ ਆਪਾਂ ਆਪਣੇ ਮਨ ਦੇ ਜਿਹੜੇ ਵਿਚਾਰ ਆ, ਮਨ ਦੇ ਵਲਵਲੇ ਪੰਥ ਅਤੇ ਗ੍ਰੰਥ ਨੂੰ ਸਮਰਪਿਤ ਨਹੀਂ ਕਰਦੇ, ਉਹਨਾਂ ਚਿਰ ਸਾਡਾ ਭਾਵੇਂ ਸਟੇਜਾਂ ਲਾਈਏ, ਭਾਵੇਂ ਮਾਰਚ ਕੱਢੀਏ, ਉਹਨਾਂ ਚਿਰ ਸਾਡਾ ਕੁਝ ਨਹੀਂ ਬਣਨਾ। ਬਣੂਗਾ ਤਾਂ ਜਦ ਉਹ ਧੜੇ ਨਾਲੋਂ ਆਪਾਂ ਧਰਮ ਨੂੰ ਪੈੜ ਦੇ ਆਧਾਰ 'ਤੇ ਮੰਨਿਆ, ਪਰ ਹੁਣ ਸਾਡੀਆਂ ਧੜੇ ਬੰਦੀਆਂ ਵੱਖਰੀਆਂ ਵੱਖਰੀਆਂ। ਧਰਮ ਪਵੇ ਭਾਵੇਂ ਢੱਠੇ ਖੋਹ ਜਾ, ਸਾਡੀ ਜਿਹੜੀ ਧੜੇ ਬੰਦੀ ਆ ਉਹਨੂੰ ਕੁਛ ਨਹੀਂ ਹੋਣਾ ਚਾਹੀਦਾ। ਆਪਾਂ ਯਤਨ ਕਰਾਂਗੇ ਆਉਣ ਵਾਲੇ 4-5 ਦਿਨਾਂ ਦੇ ਵਿੱਚ ਕੋਈ ਕੌਮ ਨੂੰ ਸੰਗਤ ਨੂੰ ਜ਼ਰੂਰ ਪ੍ਰੋਗਰਾਮ ਦੇਵਾਂਗੇ। ਬਾਕੀ ਜਿਹੜੀ ਸਾਰਿਆਂ ਦੇ ਨਾਲ ਮੇਲ ਮਿਲਾਪ ਦੀ ਗੱਲ ਆ, ਉਹ ਅਸੀਂ ਇੱਕ ਕਮੇਟੀ ਬਣਾਈ ਆ, ਉਹ ਕਮੇਟੀ ਕੌਮੀ ਪੱਧਰ 'ਤੇ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਣ ਦਾ ਆਪਾਂ ਉਪਰਾਲਾ ਯਤਨ ਜ਼ਰੂਰ ਕਰਾਂਗੇ। ਸਫਲਤਾ ਕਦੋਂ ਮਿਲਣੀ ਆ? ਆਪਣੇ ਮਨ ਵਿੱਚ ਦੋ ਰਾਵਾਂ ਹੁੰਦੀਆਂ, ਦੋ ਖਿਆਲ ਹੁੰਦੇ ਆ, ਦੋ ਦੁਬਧਾ ਹੁੰਦੀਆਂ, ਇਹ ਪਤਾ ਨਹੀਂ ਸਫਲਤਾ ਮਿਲੂਗੀ ਕਿ ਨਹੀਂ ਮਿਲੂਗੀ। ਪਰ ਕਲਗੀਧਰ ਪਾਤਸ਼ਾਹ ਦੀ ਪਵਿੱਤਰ ਰਸਨਾ ਦੀ ਗੁਰਬਾਣੀ ਦੇ ਬਚਨ ਹਨ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਜਿੰਨਾ ਚਿਰ ਤੱਕ ਸਾਡਾ ਨਿਸ਼ਚਾ ਨਹੀਂ ਹੁੰਦਾ, ਅਸੀਂ ਕੌਮ ਨੂੰ ਕਿਹੜੇ ਪਾਸੇ ਲੈ ਕੇ ਜਾਣਾ, ਅਸੀਂ ਕਿਸ ਤਰੀਕੇ ਦੇ ਨਾਲ ਸੇਵਾ ਕਰਨੀ ਆ। ਮਨਾਵਾਂ ਜੀ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਸੀ ਨਾ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਜਿਹੜੇ ਆਪਣੇ ਸਮੇਂ ਅਨੁਸਾਰ ਉਹਨਾਂ ਨੇ ਸਟੇਜ 'ਤੇ ਕੀਤੇ ਸੀ। ਗੁਰਮੁਖੋ, ਨਾ ਤਾਂ ਅਸੀਂ ਕਿਸੇ ਦੇ ਪੈਰ ਫੜੇ ਆ ਅਤੇ ਨਾ ਕਿਸੇ ਦੇ ਹੱਥ ਫੜੇ ਆ। ਜਿਸ ਤਰ੍ਹਾਂ ਦੀ ਸੇਵਾ ਮਰਜ਼ੀ ਕਰ ਸਕਦਾ, ਪਰ ਜਦੋਂ ਸੇਵਾ ਕਰਕੇ ਪੰਥ ਵਿੱਚ ਆਊਗਾ ਅਤੇ ਗੁਰਮੁਖੋ ਅਸੀਂ ਉਹਦਾ ਸਤਿਕਾਰ ਜ਼ਰੂਰ ਕਰਾਂਗੇ। ਸੇਵਾ ਕੀਤੀ ਨਹੀਂ, ਕਰਨ ਦਾ ਜਜ਼ਬਾ ਨਹੀਂ, ਸਾਡੇ ਕੋਲ ਕੇਵਲ ਗੱਲਾਂ 'ਤੇ ਗੱਲਾਂ। ਜਿਸ ਤਰ੍ਹਾਂ ਇਹਨਾਂ ਨੇ ਪ੍ਰਮਾਣ ਦਿੱਤੇ ਸੀ ਨਾ, ਜਿੰਦੇ ਸੁੱਖੇ ਨੇ ਕਦੇ ਕਿਸੇ ਦੀ ਸਲਾਹ ਨਹੀਂ ਸੀ ਲਈ ਵੀ ਅਸੀਂ ਵੈਦੇ ਨੂੰ ਮਾਰਨਾ। ਸਤਵੰਤ ਸਿੰਘ ਅਤੇ ਬੇਅੰਤ ਸਿੰਘ ਨੇ ਸਲਾਹ ਨਹੀਂ ਸੀ ਲਈ ਵੀ ਅਸੀਂ ਇੰਦਰਾ ਗਾਂਧੀ ਨੂੰ ਮਾਰਨਾ। ਇਸੇ ਤਰ੍ਹਾਂ ਦਲਾਵਰ ਸਿੰਘ ਨੇ ਸਲਾਹ ਕਿਸੇ ਦੀ ਨਹੀਂ ਸੀ ਲਈ ਵੀ ਮੈਂ ਬੇਅੰਤੇ ਬੁੱਚੜ ਨੂੰ ਮਾਰਨਾ। ਇਸ ਕਰਕੇ ਜਿਸ ਕਿਸੇ ਪ੍ਰੇਮੀ ਦੇ ਅੰਦਰ ਕੌਮੀ ਜਜ਼ਬਾ, ਕਿਸੇ ਨੇ ਕੌਮ ਦੇ ਗਦਾਰ ਨੂੰ ਸੋਧਣਾ, ਗੁਰਮੁਖੋ ਅਸੀਂ ਉਹਦੇ ਰਾਹ ਦਾ ਰੋੜਾ ਵੀ ਨਹੀਂ ਬਣਦੇ। ਨਾ ਤਾਂ ਅਸੀਂ ਉਹਦੇ ਹੱਥ ਫੜੇ ਆ, ਨਾ ਅਸੀਂ ਪੈਰ ਫੜੇ ਆ। ਹਾਂ, ਜਦੋਂ ਕੋਈ ਕੌਮੀ ਗਦਾਰ ਨੂੰ ਸੋਧ ਕਰਕੇ ਆਊਗਾ, ਉਹਦਾ ਰਵਾਇਤੀ ਜਾਂ ਪੰਥਕ ਤਰੀਕੇ ਦੇ ਨਾਲ ਸਤਿਕਾਰ ਜ਼ਰੂਰ ਕਰਾਂਗੇ। ਇੱਥੇ ਹੁਣ ਆਪਾਂ ਸਮਾਪਤੀ ਕਰੀਏ, ਕਿਉਂਕਿ ਉਹ ਸਮਾਂ ਬਹੁਤ ਹੋ ਗਿਆ। ਦੂਰ ਦੁਰਾਡੇ ਤੋਂ ਸੰਗਤਾਂ ਚੱਲ ਕਰਕੇ ਆਈਆਂ, ਗੁਰਮੁਖਾਂ ਦੀ ਰੋਸ ਮਾਰਚ ਵਿੱਚ ਕੀਤੀ ਹੋਈ ਸੇਵਾ ਨੂੰ ਦਰ 'ਤੇ ਪ੍ਰਵਾਨ ਕਰਕੇ ਆਪਣੇ ਦਰੋਂ ਕਰੋਂ ਸਿੱਖੀ ਸਦਕ ਭਰੋਸੇ ਦੀ ਦਾਤ, ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਪੰਥ ਦੀ ਅਤੇ ਗੁਰੂ ਦੀ ਸੇਵਾ ਕਰਨ ਦਾ ਸਾਨੂੰ ਸੁਭਾਗਾ ਬਖਸ਼ ਸੁਭਾਗਾ ਸਮਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।